सतसंग जी इत्थे दसवें पातशाह तप कीता जी हुण जिथे हजूर साहब सचखंड आपां दर्शन करदे आ तख्त ते इस धरती का मालिक मुगल सी सुन गुर डेरे को कियो झगड़ा जदों सिंघां ने जाके उत्थे सतसंग जी मल मल ली इन्हें तो झगड़ा किया उस वेले इसको जानत है पुर सगरा सारा शहर जान दिया सी मुगल दी धरती है अब जे बल कर ले है शीन मुगल सोचता जे हुण धक्के दे नाल इह बहादुर शाह इन्हां दा सेवक है जे धक्के ना सिंह लै लैणगे मेरे कोल धरती सुत पोते अपनी लै चीन तां मेरे पुत पोते फिर समा पा के कब्जा कर लैणगे साडी होई धरती इतिहादिक झगड़ा बो क्यो इह बहुत मुगल ने झगड़ा कीता शाह बहादुर लग चल गयो बहादुर शाह तक खबर पहुंच गई कि जिथे दसवें पातशाह उतरे ने खालसे ने आप कब्जा कर लिया धरती ते महाराज कहिंदे साडी धरती है इत्थे दा वसनीक जिहड़ा मुगल है ओह कहिंदा मेरी भूमि है श्री प्रभ कहे हमरो स्थान महाराज कहिंदे ने साडा स्थान है इसको माल कहे ना आन इत्थे दा मालक होर कोई नहीं है मुगल भने पुछते नहीं मेरा मुगल कहिंदा पुछता तो दादे परदादे तो मेरी भूमि है इह नहीं दुर्यो पुर लखे बडेरा इह लुकी छिपी बात नहीं सारे शहर दे बच्चे बच्चे नूं पता के इस मुगल दी इह धरती है सांसे भयो शाहो को आए बादशाह दे मन विच वी सत संगी हो गई श्री गुरपुर ना कहे कदाए नाले सोची जांदा गुरु साहब ता झूठ नहीं बोल सकदे महाराज कहंदे साडी आ धरती ओ मुगल कहंदा मेरा ए जायदाद है मेरी चिरंकाल को है हमारो चिरकाल तो साडा स्थान है महाराज कहंदे नगर शाहदी मुगल उचारो सारे नगर दे लोक अगवाही दिंदे ने के मुगल दी धरती है श्री गुरसों कह बिने पठाई उस वेले बहादुर शाह ने सत संगत जी बेनती करके एक बंदा भेजिया महाराज कोले सबराबर की जेत कथाई महाराज पहली बात ता ए है हे सतगुरु जिन्नियां थावां ने सारियां थोड़ियां ने कबीर धरती साधकी तस्कर वैसे गाहे धरती भार ना व्यापी उनको लाहू लाहे ये जिन्नी धरती है भजन करने वास्ते साधुआं नूं मिली सी जिहड़े चोर सतसंग जी राजे दबा के इस नूं बैठ गए धरती भार ना व्यापी उनको लाहू लाहे साधुआं तां भाई लाहा ही लाहा धरती तंग नहीं साधु तंग नहीं ओह तां भजन समण दा सतसंग जी मुख प्रयोजन रख के सारी धरती ते विचरदे हन इस करके चक्रवर्ती पातशाह मन्निया है खालसे नूं सतसंग जी राज भाग है जिहड़ा आ दुनियादारी वाला होर तरां दा है और भगती दी लालसा सतसंग जिहड़ा राज है ब्रह्म ज्ञानी दा सतसंग चक्रवर्ती पातशाह दा भी पातशाह है सो रहो विचार ਇਹ ਕਹਿੰਦਾ ਮਹਾਰਾਜ ਧਰਤੀ ਤਾਂ ਭਾਵੇਂ ਥੋਡੀ ਹੋਈ ਆ ਸਾਰੀ ਪਰ ਮੁਗਲ ਦੀ ਅਗਵਾਹੀ ਭਰਦੇ ਨੇ ਸਾਰੇ ਪਿੰਡ ਦੇ ਲੋਕ ਜੇ ਇਸ ਕੀ ਅਭਲਾਖਾ ਧਰੋ ਜੇ ਮਹਾਰਾਜ ਸੁਨੇਹਾ ਭੇਜਿਆ ਬਹਾਦਰ ਸ਼ਾਹ ਨੇ ਇਹ ਸਤਿਗੁਰੂ ਜੇ ਤੁਸੀਂ ਇਸ ਧਰਤੀ ਦੀ ਇੱਛਾ ਰੱਖਦੇ ਹੋ ਕਬਜ਼ੇ ਕਰਨ ਦੀ ਉਹ ਇੱਕ ਪਤਾ ਦਿਖਾਵਨ ਕਰੋ ਕੋਈ ਨਿਸ਼ਾਨੀ ਦੱਸ ਦਿਓ ਕਿ ਤੁਸੀਂ ਕਹਿੰਦੇ ਸਾਡੀ ਧਰਤੀ ਹੈ ਓਏ ਆਪ ਕੀ ਤੋ ਥਿਰ ਸਾਚੀ ਜੇ ਮਾਰਾ ਨਿਸ਼ਾਨੀ ਤੁਸੀਂ ਦਿਖਾ ਦਿਓ ਫਿਰ ਥੋਡੀ ਤੁਹਾਡਾ ਵਚਨ ਸੱਚਾ ਹੈ ਇਹ ਧਰਤੀ ਥੋਡੀ ਹੈ ਉਨਕੋ ਕਰੇ ਨਾ ਬਾਦਿਓ ਬਾਚੀ ਫਿਰ ਜਿੰਨੇ ਅਗਵਾਈਆਂ ਭਰਨ ਵਾਲੇ ਲੋਕ ਨੇ ਸ਼ਹਿਰ ਦੇ ਮੁਗਲ ਦੇ ਪੱਖ ਵਿੱਚ ਕੋਈ ਝਗੜਾ ਨਹੀਂ ਕਰੇਗਾ ਨਾ ਕੋਈ ਬੋਲੇਗਾ ਜੇ ਬਲ ਕਰ ਛੀਨੋ ਇਸ ਕੇਰੀ ਜੇ ਮਹਾਰਾਜ ਹੁਣ ਧੱਕੇ ਨਾਲ ਤੁਹਾਡੇ ਖਾਲਸਾ ਤੁਹਾਡੇ ਨਾਲ ਹੈ ਮੁਗਲ ਕੋਲੋਂ ਤੁਸੀਂ ਖੋ ਲਓਗੇ ਮੈਂ ਝਿਰ ਕੋ ਬਰ ਜਾਉ ਇਸ ਬੇਰੀ ਮੇਰੇ ਤਾਂ ਇਹ ਫਰਿਆਦ ਕਰਨਗੇ ਮੈਂ ਬਾਦਸ਼ਾਹ ਹਿੰਦੁਸਤਾਨ ਦਾ ਮੈਂ ਵੀ ਇਸ ਮੁਗਲ ਨੂੰ ਤਾੜ ਦਿਆਂਗਾ ਰੋਕ ਦਿਆਂਗਾ ਦਬ ਜਾਵੇਗਾ ਜੀਵਤ ਰਹੇ ਇਹ ਥਲ ਜਾਵਦ ਜਿੰਨਾ ਚਿਰ ਜੀ ਮੈਂ ਜਿਉਂਦਾ ਰਿਹਾ ਮੇਰੀ ਬਾਦਸ਼ਾਹੀ ਰਹੀ ਉਹਨਾਂ ਚਿਰ ਤਾਂ ਥਾਂ ਤੁਹਾਡਾ ਰਹੂ ਉਹ ਨਾ ਝਗੜ ਸਕੈ ਗੋ ਤਾਵਦ ਕਿਸੇ ਸ਼ਕਤੀ ਨਹੀਂ ਪਰਜਾ ਦੇ ਬੰਦਿਆਂ ਚ ਕੋਈ ਝਗੜੇ ਜੋ ਉਨ ਪਾਸ਼ੇ ਉੱਠ ਪਰ ਹੈ ਬਾਦ ਮਗਰੋਂ ਫੇਰ ਝਗੜਾ ਚੱਲ ਪਵੇਗਾ ਜਾਂ ਤੇ ਜਾਨੋ ਬੇਬੁਨਿਆਦ ਇਸ ਕਰਕੇ ਮਹਾਰਾਜ ਜੇ ਹੁਣ ਤੁਸੀਂ ਕਬਜ਼ਾ ਕਰ ਲਓ ਧੱਕੇ ਨਾ ਇਹ ਕੋਈ ਪਕਿਆਈ ਨਹੀਂ ਹੈ ਵੀ ਤੁਹਾਡੇ ਕਬਜ਼ੇ ਹੀ ਰਹੇ ਯਥਾ ਨਗਰ ਕੋ ਮੁਗਲੋ ਗਾਹੇ ਜਿਵੇਂ ਇਸ ਮੁਗਲ ਦੇ ਪੱਖ ਵਿੱਚ ਸਾਰੇ ਲੋਕ ਉਗਾਹੀ ਦਿੰਦੇ ਨੇ ਕਰੇ ਬਤਾਵਨ ਹੈ ਸਿਪਾਹੇ ਕਿ ਇਹਦੀ ਧਰਤੀ ਆ ਸਾਰੇ ਦੱਸਦੇ ਨੇ ਤੈਸੇ ਤੁਮ ਕਿਛ ਪਤਾ ਬਤਾਵ ਹੋ ਬਹਾਦਰ ਸ਼ਾਹ ਨੇ ਸੁਨੇਹਾ ਭੇਜਿਆ ਮਹਾਰਾਜ ਜੀ ਫਿਰ ਤੁਸੀਂ ਵੀ ਦੱਸ ਦਿਓ ਨਿਸ਼ਾਨੀ ਇੱਥੇ ਜੁੱਤ ਬੁਨਿਆਦ ਧਰਾ ਕਹੋ ਪਾਵੋ ਪੱਕੇ ਤੌਰ ਤੇ ਆਪਦੇ ਖਾਲਸੇ ਨੂੰ ਤੁਸੀਂ ਇਹ ਧਰਤੀ ਲੈ ਦਿਓ ਸਾਨੂੰ ਨਿਸ਼ਾਨੀ ਦੱਸੋ ਬੋਹਰ ਨਾ ਲਾਗੂ ਹੋਵਨ ਕੌਣ ਫਿਰ ਕੋਈ ਪਿਛ ਲੱਗੂ ਨਹੀਂ ਹੋਵੇਗਾ ਇੱਥੇ ਮੇਰ ਨਹੀਂ ਕਰੇਗਾ ਇਸ ਭੂਮੀ ਤੇ ਦੇਖੋਗਾਹੀ ਧਰੈ ਮੌਨ ਇਸ ਦੇਖੋਗਾਹੀ ਧਰੈ ਮੌਨ ਜਿਹੜੇ ਉਗਾਹੀ ਦੇਣ ਵਾਲੇ ਨੇ ਨਾ ਮੁਗਲ ਦੇ ਪੱਖ ਵਿੱਚ
ਉਹ ਨਿਸ਼ਾਨੀਆਂ ਤੁਹਾਡੀਆਂ ਦੇਖ ਕੇ ਚੁੱਪ ਕਰ ਜਾਣਗੇ। ਬਾਤ ਯਥਾਰਥ ਜਬੈ ਸੁਣਾਈ, ਜਦੋਂ ਤੁਸੀਂ ਸੱਚ ਬਾਤ ਦਾ ਕਹਿ ਦਿੱਤੀ। ਮਾਨੀ ਸਤਿਗੁਰ ਤਬੈ ਅਲਾਈ, ਸਤਿਗੁਰਾਂ ਨੇ ਵੀ ਸੱਚ ਸੰਗਤ ਜੀ ਬਾਦਸ਼ਾਹ ਦਾ ਸੁਨੇਹਾ ਸਤ ਕਰਕੇ ਮੰਨਿਆ ਵੀ ਠੀਕ ਹੈ, ਅਸੀਂ ਨਿਸ਼ਾਨੀ ਦਿਖਾਉਂਦੇ ਹਾਂ। ਮੁਗਲ ਨਗਰ ਕੇ ਮੁਖ ਲੈ ਆਵੇ, ਮਹਾਰਾਜ ਕਹਿੰਦੇ ਚੰਗਾ ਭਾਈ ਆ ਮੁਗਲ ਨੂੰ ਕਹੋ ਜਿੰਨਾ ਸ਼ਹਿਰ ਇਹਦੇ ਚ ਮੁਖੀ ਮੁਖੀ ਬੰਦੇ ਸਿਆਣੇ ਨੇ ਇਕੱਠੇ ਕਰੇ। ਕਾਜੀ ਮੁਫਤੀ ਸਕਲ ਮਿਲਾਵੇ, ਕਾਜੀਆਂ ਨੂੰ ਲਿਆਵੇ ਮਲਾਣਿਆਂ ਨੂੰ। ਮੁਫਤੀ ਜਿਹੜੇ ਮਗਰੋਂ ਐਲਾਨ ਕਰਨ ਵਾਲੇ ਹੁੰਦੇ ਆ, ਕਾਜੀ ਦਾ ਕਾਨੂੰਨ ਬਣਾਇਆ ਹੋਇਆ, ਉਹਨਾਂ ਨੂੰ ਵੀ ਲਿਆਵੇ। ਤੁਮ ਆਪਣੇ ਉਮਰਾਬ ਪਠਾਵੋ, ਨਾਲੇ ਸੁਨੇਹਾ ਦੇ ਦਿੱਤਾ ਬਹਾਦਰ ਸ਼ਾਹ, ਤੂੰ ਵੀ ਆਪਦੇ ਕੋਈ ਇੱਕ ਦੋ ਸੂਬੇ ਅਹਿਰਕਾਰ ਭੇਜ ਦੇ। ਝਗੜ ਧਰ ਕੋ ਅਖਿਲ ਮਿਟਾਵੋ, ਧਰਤੀ ਦੇ ਝਗੜੇ ਨੂੰ ਸਾਰੇ ਇਕੱਠੇ ਹੋ ਕੇ ਮੇੜੋ ਮੇਟੋ। ਯਥਾ ਯੋਗ ਜਿਸ ਕੀ ਹੋਏ ਦੀਜੈ, ਜੈਸੇ ਯੋਗ ਆ ਜਿਹਦੀ ਹੋਊ ਧਰਤੀ ਦੇ ਦਿਓ। ਕਹਿ ਜੋ ਕੂੜ ਹਟਾਵਨ ਕੀ ਜਾਏ, ਜਿਹੜਾ ਝੂਠ ਬੋਲੂ ਉਹਨੂੰ ਪਿੱਛੇ ਕਰ ਦਿਓ। ਬਾਕ ਜਥਾਰਤ ਸੁਣ ਗੁਰ ਕੇਰੇ, ਜਦੋਂ ਮਹਾਰਾਜ ਦੇ ਸੱਚੇ ਬੱਚੇ ਸੁਣੇ, ਇਕੱਠੇ ਕੀਨੇ ਮਨੋਜ ਕਨੇਰੇ, ਸਾਰੇ ਸ਼ਹਿਰ ਦੇ ਸਿਆਣੇ ਸਿਆਣੇ ਲੋਕ ਇਕੱਠੇ ਕਰ ਲਏ। ਨਰਪੁਰ ਕੇ ਪ੍ਰਧਾਨ ਪਠਾਏ, ਮੁਖੀ ਪ੍ਰਧਾਨ ਆ ਗਏ ਸ਼ਹਿਰ ਦੇ ਲੋਕ। ਚਾਹੋ ਨਿਕਟ ਵਰਤੀ ਸਮਦਾਏ, ਬਾਦਸ਼ਾਹ ਦੇ ਨੇੜੇ ਰਹਿਣ ਵਾਲੇ ਅਹਿਲਕਾਰ ਵਜ਼ੀਰ ਵੀ ਆ ਗਏ। ਇਕੱਠੇ ਹੋਏ ਹਜ਼ਾਰੋਂ ਆਏ, ਹਜ਼ਾਰਾਂ ਦੀ ਗਿਣਤੀ ਚ ਇਕੱਠ ਹੋਇਆ ਖਾਲਸਾ ਜੀ। ਘਰ ਘਰ ਸ਼ਾਹੋ ਤਗੀਦ ਪਠਾਏ, ਬਾਦਸ਼ਾਹ ਨੇ ਪਕਿਆਈ ਕਰਕੇ ਭੇਜੇ ਕਿ ਸਹੀ ਨਿਆਂ ਕਰਿਓ। ਬੈਠੇ ਆਏ ਅਖਿਲ ਗੁਰ ਪਾਸਾ, ਜਦੋਂ ਸਾਰੇ ਸਤਿਗੁਰਾਂ ਦੇ ਪਾਸ ਆ ਕੇ ਬੈਠ ਗਏ। ਪ੍ਰਥਮ ਮੁਗਲ ਨੇ ਬਾਦ ਪ੍ਰਕਾਸ਼ਾ, ਪਹਿਲਾਂ ਸਤਸੰਗੀ ਮੁਗਲ ਉੱਠਿਆ ਝਗੜਾ ਕਰਨ ਵਾਸਤੇ। ਕੁਛ ਤੈਨੀ ਇਹ ਥਾਨ ਹਮਾਰਾ, ਹੱਥ ਜੋੜ ਕੇ ਕਹਿੰਦਾ ਇਹ ਪੁਸ਼ਤਾਂ ਤੋਂ ਮੇਰਾ ਥਾਂ ਮੇਰੇ ਦਾਦੇ ਪੜਦਾਦੇ ਦੇ ਨਾਂ ਲੱਗਿਆ ਆ ਰਿਹਾ ਹੈ। ਜਾਣਤ ਗਿਰਦ ਨਵਾ ਇਤ ਸਾਰਾ, ਚਾਰ ਚੁਫੇਰੇ ਦੇ ਲੋਕ ਜਾਣਦੇ ਨੇ ਕਿ ਮੇਰੀ ਧਰਤੀ ਹੈ। ਬੂਝ ਲਿਓ ਸਭ ਕੋ ਇਸ ਠੋਰੀ, ਜਿੰਨੇ ਲੋਕ ਬੈਠੇ ਨੇ ਮੇਰੇ ਪੱਖ ਦੇ ਇਹਨਾਂ ਨੂੰ ਸਾਰਿਆਂ ਨੂੰ ਪੁੱਛ ਲਓ। ਜੋ ਸ਼ੀਨਤ ਕਰ ਸੀਨੇ ਜੋਰੀ, ਜੇ ਹਿੱਕ ਦੇ ਧੱਕੇ ਨਾਲ ਗੁਰੂ ਸਾਹਿਬ ਜੀ ਖੋਹਦੇ ਨਾਲ ਮੇਰਾ ਜ਼ੋਰ ਨਹੀਂ, ਤੋ ਮੇਰੇ ਕੁਛ ਬਸ ਨਾ ਵਸਾਏ, ਫਿਰ ਮੇਰਾ ਕੋਈ ਜ਼ੋਰ ਨਹੀਂ ਚੱਲੇਗਾ। ਮਾਲਕ ਸ਼ਾਹ ਹੋ ਸਕਲ ਹੀ ਥਾਏ, ਬਾਦਸ਼ਾਹ ਬਹਾਦਰ ਸ਼ਾਹ ਜੀ ਨੂੰ ਮਰਜ਼ੀ ਦੇ ਦੇਵੇ, ਉਹ ਮਾਲਕ ਹੈ। ਸਮੈ ਤਬ ਸ਼੍ਰੀ ਗੁਰੂ ਬਖਾਨਾ, ਉਸ ਵੇਲੇ ਖਾਲਸਾ ਜੀ ਮੁਗਲ ਹੋ ਗਿਆ ਚੁੱਪ, ਦਸਵੇਂ ਪਾਤਸ਼ਾਹ ਲੱਗੇ ਕਹਿਣ। ਲਾਖੋਂ ਬਰਖੋ ਕੋਏ ਥਾਨਾ, ਕਹਿੰਦੇ ਲੋਕੋ ਕਿੱਥੇ ਭੁੱਲੇ ਫਿਰਦੇ ਹੋ, ਇਹ ਤਾਂ ਦੋ ਚਾਰ ਪੀੜ੍ਹੀਆਂ ਤੋਂ ਮੁਗਲ ਆ ਕੇ ਮਾਲਕ ਬਣ ਗਿਆ, ਇਹ ਤਾਂ ਲੱਖਾਂ ਸਾਲਾਂ ਦਾ ਸਾਡਾ ਸਥਾਨ ਹੈ। ਰਹੇ ਸੰਭਾਲਤ ਹੈ ਹਮਾਰਾ, ਜਦੋਂ ਵੀ ਅਸੀਂ ਅਵਤਾਰ ਧਾਰ ਕੇ ਆਉਂਦੇ ਰਹੇ ਹਾਂ, ਇਹਨੂੰ ਸਾਂਭਦੇ ਰਹੇ ਹਾਂ। ਜਬ ਕਿਥੋਂ ਕਰ ਗਏ ਕਿਨਾਰਾ, ਆਪਣੀ ਮੌਜ ਵਿੱਚ ਜਦੋਂ ਸਾਧੂ ਰੂਪ ਚ ਕਿਤੇ ਚਲੇ ਜਾਂਦੇ ਸੀ, ਇੱਥੋਂ ਕਿਨਾਰਾ ਕਰ ਜਾਂਦੇ ਸੀ। ਲੇਕਰ ਪਰਸੋ ਮਾਲਕ ਬਣਿਓ, ਉਸ ਤੋਂ ਬਾਅਦ ਕੋਈ ਨਾ ਕੋਈ ਹੋਰ ਮਾਲਕ ਬਣ ਜਾਂਦਾ ਸੀ। ਆਸ਼ਰਮ ਬੜੋ ਪੁਰਾਤਨ ਬਣਿਓ, ਇਹ ਤਾਂ ਸਾਡਾ ਬੜਾ ਭਾਰੀ ਪੁਰਾਤਨ ਆਸ਼ਰਮ ਹੈ। ਨੇਚੇ ਨਹੀਂ ਕਹੇ ਪਰ ਆਵੇ, ਇਹ ਸਾਡੇ ਬਚਨ ਤੇ ਤੁਹਾਨੂੰ ਨੇਚਾ ਨਹੀਂ ਹੈ ਭਰੋਸਾ। ਤੋ ਹਮ ਸਭ ਕੋ ਚਿੰਨ ਦਿਖਾਵੇ, ਤਾਂ ਤੁਹਾਨੂੰ ਅਸੀਂ ਨਿਸ਼ਾਨੀਆਂ ਦਿਖਾਉਂਦੇ ਹਾਂ ਪੱਟੋ ਇਹ ਜਗ੍ਹਾ ਨੂੰ। ਜੈ ਡੇਰਾ ਤੈ ਖੋਦਨ ਲਾਏ, ਜਿੱਥੇ ਜਗ੍ਹਾ ਸੀ ਸਤਸੰਗ ਜੀ ਮਹਾਰਾਜ ਨੇ ਪੱਟਣ ਲਾ ਦਿੱਤੇ ਲੋਕ। ਕੇਤਕ ਨੀਚੇ ਥਲ ਖੁਨਵਾਏ, ਜਦੋਂ ਡੂੰਘਾ ਥਾਂ ਪਟਵਾਇਆ। ਨਿਕਸਿਓ ਤਹਾਂ ਭਸਮ ਕੋ ਢੇਰਾ, ਸਤਸੰਗ ਜੀ ਉਸ ਵੇਲੇ ਸਾਧੂ ਸੰਤ ਧੂਣੇ ਲਾਉਂਦੇ ਹੁੰਦੇ, ਕਿਹੜਾ ਭੂਰੇ ਰਜਾਈਆਂ ਸੀ ਵੀ ਉੱਤੇ ਪਾਲਾ ਵਿਤੋਂ ਕਰਨ ਵਾਸਤੇ, ਨਾਲੇ ਧੂਣੇ 'ਤੇ ਸਤਸੰਗ ਜੀ ਕੋਈ ਨਾ ਕੋਈ ਟੁਕੜਾ ਬਣਾ ਲੈਣਾ ਰੋਟੀ ਭੁੱਖ ਮੇਟਣ ਵਾਸਤੇ। ਵਕਤ ਕੁਝ ਲੱਖ ਵਰ੍ਹਿਆਂ ਦੀ ਆਰਜਾ, ਕੋਠੇ ਕੋਠ ਨਾ ਮੰਡਪ ਸਾਜੇ, ਕਰਨ ਤਪੱਸਿਆ ਬਣ ਵੇਖੇ ਵਕਤ ਗੁਜ਼ਾਰਨ ਪਿੰਨੀ ਸਾਗੇ। ਭਾਈ ਗੁਰਦਾਸ ਨੇ ਲਿਖਿਆ ਕੋਈ ਖਾਣੇ ਜਾਣੇ ਨਹੀਂ ਸੀ ਖਾਂਦੇ, ਸਾਗ ਤੋੜ ਲੈਣਾ, ਲੂਣਾ ਹੀ ਵਾਲ ਲੈਣਾ ਧੂਣੇ ਦੇ ਉੱਤੇ, ਉਹੀ ਸਤਸੰਗ ਜੀ ਪੇਟ ਦੀ ਭੁੱਖ ਦੀ ਅਗਨੀ ਬੁਝਾ ਲੈਣੀ ਔਰ ਭਜਨ ਕਰਨਾ। ਸੋ ਉਹ ਧੂਣਾ ਮਹਾਰਾਜ ਨੇ ਜਿਹੜਾ ਪਹਿਲੇ ਜਨਮ ਦਾ ਸੀ ਸਤਸੰਗ ਜੀ, ਉਹ ਦਿਖਾਇਆ, ਵਿੱਚੋਂ ਰਾਖ ਦਾ ਢੇਰ ਨਿਕਲਿਆ। ਹੈ ਆਸਨ ਥੋ ਪਰਿਓ ਬਡੇਰਾ, ਆਸਨ ਮਹਾਰਾਜ ਦਾ ਉਸੇ ਤਰ੍ਹਾਂ ਪਿਆ ਵਿੱਚ ਦੇਖਿਆ। ਕੁਨ ਪ੍ਰਭ ਭਨਿਓ ਔਰ ਖਨ ਲੀਜੈ, ਫਿਰ ਮਹਾਰਾਜ ਕਹਿੰਦੇ ਭਾਈ ਹੋਰ ਪੱਟੋ, ਕਰਮੰਡਲ ਮਾਲਾ ਦਿਖਰੀ ਜੈ, ਇੱਕ ਪਾਸੇ ਹੋਰ ਪੱਟਿਆ ਸਤਸੰਗ ਜੀ, ਉਹ ਕਰਮੰਡਲ ਵੀ ਜਿਹੜਾ ਹੱਥ 'ਚ ਪਾਣੀ ਵਾਸਤੇ ਲਈਦਾ, ਉਹ ਵੀ ਦੇਖਿਆ ਤੇ ਮਾਲਾ ਪਈ ਦੇਖੀ। ਦੁਸ਼ਟ ਦਮਨ ਜਿਸ ਤਨ ਮਹਿ ਨਾਮੂ, ਕਰਨੀ ਤਰ ਪਾਤਸ਼ਾਹ ਕਹਿੰਦੇ ਭਾਈ ਜਿਹੜੇ ਜਾਮੇ ਸਾਡਾ ਨਾ ਦੁਸ਼ਟ ਦਮਨ ਸੀ। ਕਰੇ ਤੀਬਰ ਤਪ ਤਬ ਅਭਰਮੂ, ਉੱਥੇ ਬੜੇ ਭਾਰੀ ਅਸੀਂ ਇਸ ਥਾਂ ਤੇ ਤੀਬਰ ਤਪ ਕੀਤੇ ਹਨ। ਬਰਖ ਹਜ਼ਾਰੋਂ ਇਸ ਥਲ ਬਸ ਕੈ, ਇੱਕ ਸਾਲ ਨਹੀਂ ਹਜ਼ਾਰਾਂ ਸਾਲ ਇੱਥੇ ਅਸੀਂ ਵਸੇ ਹਾਂ, ਕਿਉਂ ਸਤਜੁਗ ਦੀ ਲੱਖ ਲੱਖ ਸਾਲ ਦੀ ਉਮਰ ਹੁੰਦੀ ਸੀ, ਹਜ਼ਾਰਾਂ ਸਾਲ ਇੱਥੇ ਅਸੀਂ ਰਹੇ। ਸੰਕਟ ਸਹੇ ਸਗਲ ਤਨ ਕਸ ਕੈ, ਸਰੀਰ ਨੂੰ ਸਾਧਨਾ ਦੁਆਰਾ ਕਸ ਕੇ ਬੜੇ ਸੰਕਟ ਸਹਾਰੇ ਤੇ ਤਪ ਕੀਤਾ। ਹੁਣ ਕੁਛ ਖੋਦੀ ਅਪਰ ਅਗਾਰੀ, ਫਿਰ ਮਹਾਰਾਜ ਦੇ ਕਹੇ ਲੱਗ ਕੇ ਹੋਰ ਪੱਟੀ। ਮਾਲਾ ਪ੍ਰਭ ਕੀ ਤਵੈ ਨਿਹਾਰੀ, ਮਾਲਾ ਵੀ ਉਸੇ ਤਰ੍ਹਾਂ ਉੱਥੇ ਪਈ ਦੇਖੀ। ਤਪ ਪ੍ਰਭਾਵ ਤੇ ਆਸਨ ਪਰਿਓ, ਮਹਾਰਾਜ ਦੇ ਤਪ ਦੇ ਪ੍ਰਭਾਵ ਕਰਕੇ ਸਿਉਂਕ ਨੇ ਨੀ ਆਸਨ ਖਾਧਾ,
ਉਸੇ ਤਰ੍ਹਾਂ ਸਤਸੰਗਿਓ ਚਿੰਨ ਪਏ ਰਹੇ। ਓਏ ਪ੍ਰਾਤਨ ਨਾਹਿਨ ਗਰਿਓ, ਪੁਰਾਣੇ ਹੋ ਗਏ ਪਰ ਗਲੇ ਨਹੀਂ, ਨਹੀਂ ਤਾਂ ਗਲ ਜਾਂਦੇ। ਕਰ ਮੰਡਲ ਤੂੰਬੇ ਕੋ ਹੇਰਾ, ਜਦੋਂ ਤੂੰਬੇ ਦੇ ਰੂਪ ਚ ਕਲਮੰਡਲ ਸੀ ਦੇਖਿਆ, ਤਿਮਹੀ ਪਰਿਓ ਮਹਾ ਤਪ ਕੇਰਾ, ਬੜੇ ਭਾਰੀ ਤਪ ਦੇ ਪ੍ਰਭਾਵ ਕਰਕੇ ਉਸੇ ਤਰ੍ਹਾਂ ਪਿਆ ਹੈ। ਬਿਸਮ ਰਹੇ ਪਿਹ ਕੈ ਸਮਦਾਈ, ਸਾਰੇ ਲੋਕ ਹੈਰਾਨ ਹੋ ਗਏ ਦੇਖ ਕੇ। ਧੰਨ ਧੰਨ ਗੁਰ ਸਭਨ ਅਲਾਈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਸੱਚੇ ਪਾਤਸ਼ਾਹ ਸਾਰੇ ਕਹਿੰਦੇ ਹਨ। ਪ੍ਰੀਤ ਪ੍ਰਤੀਤ ਭਈ ਸਭ ਕੇਰੀ, ਸਾਰਿਆਂ ਦੇ ਮਨ ਵਿੱਚ ਸਤਸੰਗ ਜੀ ਭਰੋਸਾ ਆ ਗਿਆ, ਨਾਲੇ ਪ੍ਰੀਤ ਵੱਧ ਗਈ। ਨਮੋ ਕਰੀ ਪਦ ਪਰ ਤਿਸ ਬੇਰੀ, ਉਸ ਸਮੇਂ ਸਾਰੇ ਲੋਕਾਂ ਨੇ, ਪ੍ਰੇਮੀਆਂ ਨੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ। ਦੋਹਰਾ ਸ਼੍ਰੀ ਗੁਰ ਪਤਾ ਦਿਖਾਏ ਕਰ, ਜਿਉਂ ਸੱਚੇ ਪਾਤਸ਼ਾਹ ਜਗ੍ਹਾ ਦਾ ਦੀਆਂ ਨਿਸ਼ਾਨੀਆਂ ਦਿਖਾ ਕੇ, ਸਭ ਕੋ ਦਇਓ ਸੁਣਾਏ, ਸਾਰਿਆਂ ਨੂੰ ਬੁਲੰਦ ਆਵਾਜ਼ ਨਾਲ ਸੁਣਾ ਦਿੱਤਾ, ਇੱਕ ਜੋ ਜਨ ਲਗ ਭੂਮਿਕਾ। ਇਹ ਭਾਈ ਇੰਨੀ ਕੁ ਧਰਤੀ ਨਾ ਸਾਡੀ ਸਮਝ ਲਿਓ, ਇੱਕ ਯੋਜਨ ਇਰਦ ਗਿਰਦ ਭਾਵ ਚਾਰ ਚਾਰ ਕੋ ਇਰਦ ਗਿਰਦ, ਤਪੈ ਤਪੀ ਸਮਦਾਏ, ਜਿੰਨੇ ਤਪੀਸਰੇ ਇੱਥੇ ਤਪੱਸਿਆ ਕਰਦੇ ਸੀ ਨਾ ਗੋਦਾਵਰੀ ਨਦੀ ਦੇ ਕਿਨਾਰੇ, ਸਾਰੇ ਸਾਡੇ ਚੇਲੇ ਸਨ। ਚੌਪੇ ਸਿੱਖ ਹਮਰੇ ਕੀਰਨ ਸਥਾਨ, ਬਹੁਤ ਖਿੰਡੇ ਹੋਏ ਸੀ ਸਾਡੇ ਸਿੱਖ, ਕੋਈ ਕਿਤੇ ਬੈਠਾ ਤਪ ਕਰਦਾ ਸੀ, ਕੋਈ ਕਿਤੇ ਬੈਠਾ ਤਪ ਕਰਦਾ ਸੀ, ਸਾਡਾ ਜਾਮਾ ਉਸ ਵੇਲੇ ਦੁਸ਼ਟ ਦਮਨ ਰੂਪ ਵਿੱਚ ਸੀ। ਇਸ ਥਲਿਆ ਆਸ਼ਰਮ ਹੋ ਤੋ ਮਹਾਨ, ਇਹ ਜਗ੍ਹਾ ਤੇ ਸਾਡਾ ਬੜਾ ਭਾਰੀ ਆਸ਼ਰਮ ਸੀ। ਜਹਾਂ ਖਨਿਓ ਗਨ ਭਸਮ ਨਿਹਾਰੀ, ਜਿੱਥੇ ਪੱਟ ਕੇ ਤੁਸੀਂ ਇਹ ਭਸਮ ਸਵਾਹ ਦੇਖੀ ਹੈ। ਹਮ ਬੈਠੇ ਆਸਨ ਥਿਰਕਾਰੀ, ਅਸੀਂ ਇੱਥੇ ਆਸਨ ਲਾ ਕੇ ਬੈਠੇ ਰਹੇ ਹਾਂ। ਸਭ ਕੋ ਪਤਾ ਦਿਖਾਵ ਨਠਾਨਾ, ਸਾਰਿਆਂ ਨੂੰ ਸਤਸੰਗ ਪਤਾ ਨਿਸ਼ਾਨੀਆਂ ਦਿਖਾ ਦਿੱਤੀਆਂ। ਅਬ ਤੋ ਹਮਰੋ ਭਯੋ ਸਥਾਨਾ, ਲੋਕਾਂ ਨੂੰ ਕਹਿੰਦੇ ਭਾਈ ਹੁਣ ਤੁਹਾਨੂੰ ਤਸੱਲੀ ਹੈ, ਹੁਣ ਤਾਂ ਸਾਡਾ ਥਾਂ ਹੋ ਗਿਆ ਕਿ ਨਹੀਂ। ਤਊ ਮੋਲ ਇਸ ਦੇਤ ਮੁਗਲ ਕੋ, ਪਰ ਫੇਰ ਵੀ ਅਸੀਂ ਕਿਸੇ ਦਾ ਦਿਲ ਨਹੀਂ ਢਾਉਂਦੇ, ਇਹ ਮੁਗਲ ਨੂੰ ਅਸੀਂ ਪੈਸੇ ਦੇਵਾਂਗੇ। ਲੇ ਕਰ ਦਾਵਾ ਹਰ ਹੈ ਸਥਲ ਕੋ, ਇਹ ਲਿਖ ਦੇਵੇ ਕਿ ਮੇਰੀ ਹੁਣ ਦਾਵਾ, ਮੇਰਾ ਮੇਲ ਨਹੀਂ ਹੁਣ ਰਹੀ ਅੱਗੇ ਵਾਸਤੇ। ਗਰੀ ਵਿਸ਼ਾਵਨ ਗਨ ਦੀ ਨਾਰ, ਸਤਸੰਗ ਜੀ ਆਖੋ ਵਾਹਿਗੁਰੂ, ਜਿੰਨਾ ਮਹਾਰਾਜ ਦਾ ਤਖ਼ਤ ਹੈ ਨਾ ਜਿੱਥੇ ਦਰਸ਼ਨ ਕਰਦੇ ਹੈ, ਇੰਨੇ ਥਾਂ 'ਤੇ ਮਹਾਰਾਜ ਨੇ ਮੋਹਰਾਂ ਵਿਛਾਈਆਂ। ਸਤਿਗੁਰਾਂ ਦੀ ਸਤਸੰਗ ਜੀ ਰਸਨਾ ਅਤੇ ਮਾਇਆ ਵਸਦੀ ਸੋਤੇ ਸਿੱਧੀ ਵਾਕ ਵਿੱਚ ਹੈ। ਮਾਇਆ ਦੀ ਕੀ ਕਮੀ ਗੁਰੂ ਘਰ ਦੇ ਅੰਦਰ, ਸੱਚੇ ਪਾਤਸ਼ਾਹ ਨੇ ਉਸੇ ਵੇਲੇ ਐਸੀ ਜਾਰੀ ਕਲਾ ਦਿਖਾਈ, ਸਾਰੇ ਥਾਂ 'ਤੇ ਮੋਹਰਾਂ ਵਿਛਾ ਦਿੱਤੀਆਂ ਮੁਗਲ ਨੂੰ, ਕਹਿੰਦੇ ਚੱਕ ਲਾ ਬਈ ਅੱਗੇ ਵਾਸਤੇ ਲਿਖ ਦੇ ਕਿ ਧਰਤੀ ਮੇਰੀ ਨਹੀਂ ਹੈ। ਜਹ ਲਗ ਹੈ ਅਬ ਲਓ ਦਰਬਾਰ, ਜਿੱਥੇ ਤੱਕ ਹੁਣ ਦਰਬਾਰ ਸੰਗਤਾਂ ਦਰਸ਼ਨ ਕਰਦੀਆਂ, ਇਹ ਮੋਹਰਾਂ ਵਿਛਾ ਕੇ ਮਹਾਰਾਜ ਨੇ ਖਰੀਦਿਆ ਹੈ। ਮੁਗਲ ਹਰ ਕਰ ਮੋਹਰ ਸੋਲੀਨੀ, ਮੁਗਲ ਤਾਂ ਬੜਾ ਖੁਸ਼ ਹੋਇਆ, ਮੋਹਰਾਂ ਚੱਕ ਰਹੀਆਂ ਭਰੀਆਂ ਝੋਲੀਆਂ। ਵਾਕ ਨਾ ਫੁਰਿਓ ਮੌਨ ਮੁਖ ਕੀਨੀ, ਚੁੱਪ ਧਰ ਗਿਆ, ਫੇਰ ਨੀ ਸਤਸੰਗ ਜੀ ਉਸਨੇ ਝਗੜਾ ਕੀਤਾ। ਬੈਖਤ ਤਿਸ ਕਰ ਤੇ ਲਿਖਵਾਇਓ, ਇਹਦੇ ਕੋਲ ਸਤਸੰਗ ਜੀ ਬੈਨਾਮਾ ਜਮਾਜ ਕਰ ਰਜਿਸਟਰੀਆਂ ਲਿਖੀ ਦੀਆਂ ਨੇ, ਉਹ ਬੈਨਾਮਾ ਲਿਖਾ ਲਿਆ। ਰਾਜੀਨਾਮਾ ਸਕਲ ਸੁਣਾਇਓ, ਸਾਰਿਆਂ ਨੂੰ ਸੁਣਾ ਦਿੱਤਾ ਕਿ ਰਾਜੀਨਾਮਾ ਹੋਇਆ ਅੱਗੇ ਵਾਸਤੇ। ਸਭ ਕੀ ਉਪਰ ਪਰੀ ਉਗਾਹੀ, ਸਾਰਿਆਂ ਦੀਆਂ ਗਵਾਹੀਆਂ ਪੈ ਗਈਆਂ। ਇਸ ਕੋ ਬੰਸ ਨਾ ਬਾਦ ਉਠਾਹੀ, ਕਿ ਇਹਦੇ ਪੁੱਤ ਪੋਤੇ ਗਾਹਾਂ ਝਗੜਾ ਨਾ ਕਰਨ ਖਾਲਸੇ ਨਾਲ। ਯਥਾ ਜੋਗ ਕਰ ਸਭ ਚੱਲ ਗਏ, ਜੈਸੇ ਜੋਗ ਸੀ ਨਿਆਂ ਕਰਕੇ ਸਾਰੇ ਚਲੇ ਗਏ। ਸ਼ਾਹੋ ਸਮੀਪ ਬਖਾਨਦ ਪਏ, ਬਾਦਸ਼ਾਹ ਦੇ ਪਾਸ ਦੱਸਦੇ ਪਏ। ਸੁਣ ਪ੍ਰਸੰਗ ਆਨੰਦ ਬਿਸਮਾਇਓ, ਇਹ ਪ੍ਰਸੰਗ ਸੁਣ ਕੇ ਬਹਾਦਰ ਸ਼ਾਹ ਬੜਾ ਖੁਸ਼ ਹੋਇਆ। ਆਪਣੋ ਕਾਗਦ ਲਿਖਿਓ ਪਠਾਇਓ, ਆਪਣਾ ਉਸ ਵੇਲੇ ਚਿੱਠੀ ਲਿਖ ਕੇ ਭੇਜੀ। ਇੱਕ ਯੋਜਨ ਲਾ ਗੁਰੂ ਸਥਾਨਾ, ਕੀ ਚਿੱਠੀ ਭੇਜ ਦਿੱਤੀ ਉਸ ਇਲਾਕੇ ਦੇ ਸਤਸੰਗ ਜੀ ਸਰਕਾਰੂ ਬੰਦਿਆਂ ਨੂੰ ਕਿ ਇਹ ਹਜ਼ੂਰ ਸਾਹਿਬ ਜਿੱਥੇ ਮਹਾਰਾਜ ਦਾ ਅਸਥਾਨ ਹੈ, ਇਹਦੇ ਇਰਦ ਗਿਰਦ ਚਾਰ ਚਾਰ ਖੋਹ ਤੇ ਉਹ ਨਾ ਕਰੇ ਦਾਵਾ ਲਿਹੋ ਜਾਣਾ, ਜਾਣ ਲਓ ਅੱਗੇ ਵਾਸਤੇ ਕੋਈ ਮੇਰ ਕਰਨ ਦੀ ਇੱਛਾ ਨਾ ਰੱਖੇ। ਜਿੰਨੇ ਪਰਜਾ ਦੇ ਲੋਕ ਨੇ ਉਹ ਬਸਣ, ਲੇਕਿਨ ਇਹ ਧਰਤੀ ਗੁਰੂ ਕੀ ਹੈ। ਸਗਰੇ ਨਗਰ ਪ੍ਰਗਟ ਭੀ ਗਾਥਾ, ਸਾਰੇ ਨਗਰ 'ਚ ਪ੍ਰਗਟੀ ਬਾਤ ਹੋ ਗਈ। ਓਮ ਮੁੱਲ ਲੀਨ ਇਸ ਗੁਰਨਾਥਾ, ਸੱਚੇ ਪਾਤਸ਼ਾਹ ਨੇ ਧਰਤੀ ਇਹ ਮੁੱਲ ਲਈ ਹੈ। ਮੇਰਾ ਭਲੀ ਪ੍ਰਕਾਰ ਜਮਾਇਓ, ਭਲੀ ਪ੍ਰਕਾਰ ਪੱਕਾ ਹੀ ਸਤਸੰਗ ਜੀ ਆਪ ਜੀ ਨੇ ਆਸਣ ਲਾ ਦਿੱਤਾ। ਇੱਕ ਦਿਨ ਪ੍ਰਭ ਅਖੇਰ ਮਨ ਭਾਇਓ, ਸੋ ਸਤਸੰਗਤ ਜੀ ਇਸ ਸਥਾਨ ਬਾਰੇ ਜਿਵੇਂ ਇੱਥੇ ਵਰਣਨ ਆਇਆ ਕਥਾ 'ਚ, ਜਦੋਂ ਆਪ ਜੀ ਦਸਵੇਂ ਪਾਤਸ਼ਾਹ ਉੱਥੇ ਪਹੁੰਚੇ ਨੇ, ਪਹਿਲਾਂ ਸਿੰਘਾਂ ਨੂੰ ਕਿਹਾ ਕਰਦੇ ਸੀ, ਖਾਲਸਾ ਜੀ ਦੱਖਣ ਚੱਲਾਂਗੇ, ਅਸੀਂ ਆਪਣਾ ਤਪ ਸਥਾਨ ਦਿਖਾਵਾਂਗੇ ਪਹਿਲੇ ਜਾਮੇ ਦਾ। ਜਦੋਂ ਮਹਾਰਾਜ ਜੀ ਨੇ ਜਾ ਕੇ ਸਤਸੰਗ ਸਭ ਤੋਂ ਪਹਿਲਾਂ ਆਸਣ ਇੱਥੇ ਸਤਸੰਗ ਨਗੀਨਾ ਘਾਟ ਲਾਏ ਹਨ ਨਦੀ ਦੇ ਕਿਨਾਰੇ, ਇੱਥੇ ਸਿੰਘਾਂ ਨੇ ਪੁੱਛਿਆ, ਮਹਾਰਾਜ ਜੀ ਹੁਣ ਦੱਸੋ ਤਪ ਸਥਾਨ ਕਿਹੜਾ ਹੈ? ਸਤਿਗੁਰੂ ਜੀ ਕਹਿੰਦੇ, ਚੰਗਾ ਭਾਈ, ਤੀਰ ਮਾਰਦੇ ਹਾਂ ਅਸੀਂ, ਜਿੱਥੇ ਲੱਗੂ ਉਹ ਤੁਹਾਡਾ ਤਪ ਸਥਾਨ ਹੈ ਸਾਡਾ। ਜਦੋਂ ਸਤਸੰਗਤ ਜੀ ਮਾਰਿਆ ਤੀਰ, ਇੱਥੇ ਗੁਰਸਿੱਖੋ ਮਸੀਤ ਸੀ, ਇਹ ਮੁਗਲ ਉੱਥੇ ਦਾ ਉਹਦਾ ਮਾਲਕ ਵੀ ਸੀ, ਹੋਰ ਧਰਤੀ ਵੀ ਉਹ ਮੁਗਲ ਮੇਰ ਕਰਦਾ ਸੀ।
ਉਹ ਮਸਜਿਦ 'ਚ ਜਾ ਕੇ ਲੱਗਿਆ। ਬਹੁਤੀ ਵੱਡੀ ਨਹੀਂ ਸੀ, ਨਿਸ਼ਾਨੀ ਮਾਤਰ ਸੀ। ਇਹ ਤੁਸੀਂ ਸਤਸੰਗ ਜੀ ਚੇਤੇ ਰੱਖਿਓ, ਜਿੱਥੇ ਕਿਤੇ ਸਿਮਰਨ ਭਜਨ ਕਿਸੇ ਸਾਧੂ ਨੇ ਕੀਤਾ, ਕੋਈ ਭੂਮੀ ਪਵਿੱਤਰ ਹੈ ਭਜਨ ਕਰਕੇ, ਉਹਦਾ ਪੂਜਨ ਭਾਈ ਕਿਸੇ ਨਾ ਕਿਸੇ ਬਹਾਨੇ ਕੋਈ ਮਤ ਦਾ ਬੰਦਾ ਕਰਦਾ ਹੋਵੇ, ਭਾਵੇਂ ਸ਼ਿਵ ਦੁਆਲਾ ਬਣਿਆ ਹੋਵੇ, ਭਾਵੇਂ ਉੱਥੇ ਉਹਨਾਂ ਦੇ ਲੋਕਾਂ ਨੇ ਉਹ ਭਾਵੇਂ ਉਹ ਮਸਜਿਦ ਬਣਾ ਲੈਣ, ਉਹ ਪੂਜਨੀ ਕੀ ਹੋਈ ਹੁੰਦੀ ਹੈ ਧਰਤੀ ਭਜਨ ਦੇ ਪ੍ਰਤਾਪ ਕਰਕੇ। ਜਿਸ ਵੇਲੇ ਸਤਸੰਗ ਜੀ ਮੁਗਲ ਨੂੰ ਪਤਾ ਲੱਗਿਆ, ਰੌਲਾ ਪਿਆ, ਉਸ ਵੇਲੇ ਸਤਸੰਗਤ ਜੀ ਇਹ ਫੈਸਲਾ ਹੋਇਆ, ਮਾਰਾ ਨਿਸ਼ਾਨੀਆਂ ਕੱਢ ਕੇ ਦਿਖਾਈਆਂ। ਇਸ ਢੰਗ ਦੇ ਨਾਲ ਇਹ ਭੂਮੀ ਲਈ, ਉਸ ਤੋਂ ਉਪਰੰਤ ਇਹ ਨੰਦੇੜ ਜਿਹੜਾ ਸਤਸੰਗ ਜੀ ਸ਼ਹਿਰ ਦਾ ਨਾਂ ਹੈ, ਇੱਥੇ ਨੌ ਨੰਦ ਰਹਿੰਦੇ ਸੀ, ਉਹਨਾਂ ਦੇ ਨਾਂ 'ਤੇ ਨੰਦੇੜ ਸ਼ਹਿਰ ਹੈ। ਜਿਵੇਂ ਆਪਣੇ ਮਗਰ ਨੌ ਸਿੰਘ ਲੱਗਦਾ ਹੈ, ਐ ਸਤਸੰਗ ਜੀ ਸੰਨਿਆਸੀ ਨੇ ਜਿਹੜੇ ਗਿਰੀਪੁਰੀ ਪਰਬਤੀ ਭਾਰਤੀ ਆਦਿ, ਉਹਨਾਂ ਦੇ ਮਗਰ ਵੀ ਸੰਗਿਆ ਲੱਗਦੀ ਹੈ। ਉਹ ਜਿਹੜੇ ਸਾਧੂ ਸਤਸੰਗ ਜੀ ਸੰਨਿਆਸੀ, ਉਹਨਾਂ ਦੇ ਮਗਰ ਆਨੰਦ ਲੱਗਦਾ, ਮੂਹਰੇ ਨਾਂ ਹੋਰ ਮਗਰ ਸਤਸੰਗ ਜੀ ਆਨੰਦ, ਗੰਗਾਨੰਦ, ਯਮੁਨਾਨੰਦ, ਕਿਰਪਾਨੰਦ, ਇਹੋ ਜਿਹੇ ਨੌਂ ਸਾਧੂਆਂ ਦੇ ਹੋਇਆ ਕਰਦੇ। ਇਹ ਨੌਂ ਨੰਦਾਂ ਨੇ ਸਤਸੰਗ ਜੀ ਸਤਯੁਗ ਦੇ ਅੰਦਰ ਹੀ, ਇਹਨਾਂ ਦਾ ਬ੍ਰਹਮਾਨੰਦ ਗੁਰੂ ਸੀ, ਬੇਨਤੀ ਕੀਤੀ, ਹੇ ਗੁਰੂ ਜੀ ਕਿਰਪਾ ਕਰੋ, ਸਾਡੀ ਕਲਿਆਣ ਕਰ ਦਿਓ, ਮੁਕਤੀ ਦਿਓ। ਗੁਰੂ ਕਹਿੰਦਾ ਜਿਹੜਾ ਚੇਲਿਆਂ ਨਾਲ ਛਲ ਕਰੇ ਨਾ, ਉਹ ਗੁਰੂ ਨਰਕਾਂ ਦਾ ਅਧਿਕਾਰੀ ਹੈ। ਮੈਂ ਤੁਹਾਨੂੰ ਸੱਚ ਦੱਸਦਾ, ਮੈਂ ਮੁਕਤ ਮਹਿਮ ਨਹੀਂ ਹਾਂ। ਚੇਲੇ ਤੁਸੀਂ ਮੇਰੇ ਵੈਕੀ ਹੋ, ਮੈਂ ਤੁਹਾਨੂੰ ਪਦਾਰਥ ਦੇ ਸਕਦਾ, ਤੁਹਾਡੀ ਉਮਰ ਵਧਾ ਸਕਦਾ, ਜੋ ਕੁਝ ਕਹੋ ਸਵਰਗ ਵੀ ਪਹੁੰਚਾ ਸਕਦਾ, ਪਰ ਮੁਕਤੀ ਨਹੀਂ ਦੇ ਸਕਦਾ। ਉਹ ਕਹਿੰਦੇ ਗੁਰੂ ਜੀ ਕਿਰਪਾ ਕਰੋ, ਫਿਰ ਸਾਡਾ ਜੰਮਣ ਮਰਨ ਐਵੇਂ ਜਿਵੇਂ ਰਹੂ। ਕਹਿੰਦੇ ਮੈਂ ਇੱਕ ਤੁਹਾਨੂੰ ਬਚਨ ਦੱਸਦਾ, ਮੈਨੂੰ ਅੰਤਰ ਜਾਮਤਾ ਹੈ, ਇਸ ਭੂਮੀ 'ਤੇ ਦੁਸ਼ਟ ਦਮ ਨੇ ਬੜਾ ਭਾਰੀ ਤਪ ਕੀਤਾ, ਦੁਬਾਰਾ ਜਾਮਾ ਧਾਰ ਕੇ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਉਹ ਜੋਤ ਵਿੱਚ ਇੱਥੇ ਦੱਖਣ 'ਚ ਆਉਣਗੇ, ਉਹ ਤੁਹਾਡੀ ਮੁਕਤੀ ਕਰ ਸਕਦੇ ਆ। ਕਹਿੰਦੇ ਉਦੋਂ ਤੱਕ ਫਿਰ ਅਸੀਂ ਜੰਮਦੇ ਮਰਦੇ ਰਹਾਂਗੇ? ਕਹਿੰਦੇ ਨਹੀਂ, ਮੈਂ ਵਰ ਦਿੰਦਾ ਤੁਸੀਂ ਜੰਮਣ ਮਰ ਤੋਂ ਰਹਿਤ ਇਹੀ ਦੇਹਾਂ ਰਹੋਗੇ। ਪ੍ਰਭ ਭਾਵੇਂ ਮੈਨੂੰ ਸਾਸ 'ਤੇ ਰੱਖ ਹੈ, ਪ੍ਰਭੂ ਨੂੰ ਭਾਵੇਂ ਭਾਵੇਂ ਸਵਾਸ ਤੋਂ ਬਿਨਾਂ ਵੀ ਰਹਿ ਸਕਦੇ ਹੋ। ਤੁਸੀਂ ਗੁਪਤ ਹੋ ਜਾਵਾਂਗੇ, ਭੁੱਖ ਪਿਆਸ ਤੁਹਾਡੇ ਅਧੀਨ ਹੋਵੇਗੀ, ਸਰੀਰ ਤੋਂ ਬਾਹਰ ਵੀ ਨਿਕਲ ਸਕਿਆ ਕਰੋਗੇ, ਪਰਖਾਂ ਪ੍ਰਵੇਸ਼ ਸਿੱਧੀਆਂ ਆਦਿ ਤੁਹਾਡੇ ਕੋਲ ਹੋਣਗੀਆਂ, ਦੁਬਾਰਾ ਜਨਮ ਨਹੀਂ ਧਾਰੋਗੇ, ਕਲਯੁਗ ਦਾ ਸਮਾਂ ਆਵੇਗਾ, ਤੁਹਾਡੀ ਕਲਿਆਣ ਕਰਨਗੇ, ਤੁਹਾਡੀ ਉਦੋਂ ਤੱਕ ਦੀਰਘ ਆਜੂ ਰਹੂਗੀ। ਕਹਿੰਦੇ ਫਿਰ ਸਾਨੂੰ ਕੀ ਪਤਾ ਲੱਗੂ ਵੀ ਉਹ ਆ ਗਏ? ਕਹਿੰਦੇ ਆਹ ਲਓ ਗੁਟਕਾ, ਇਹ ਗੁਟਕਾ ਮੈਂ ਹੁਣੇ ਹੀ ਬੇਨਤੀ ਕਰ ਦੇਣਾ, ਹੇ ਨਿਰੰਕਾਰ, ਜਿੱਥੇ ਤੂੰ ਦੁਸ਼ਟ ਦਮਨ ਰੂਪ ਰਖਾ ਕੇ ਆਪਣੇ ਚੇਲਿਆਂ ਨੂੰ ਇੱਥੇ ਬਿਠਾ ਕੇ ਜੋ ਜੋ ਧਰਤੀ ਤੱਕ ਇੱਥੇ ਤਪ ਕਰਦਾ ਰਿਹਾ, ਜਦੋਂ ਕਲਯੁਗ ਵਿੱਚ ਆਵੇਗਾ ਮੇਰੇ ਵੀ ਚੇਲੇ ਨੇ ਨੌਕ, ਕਿਰਪਾ ਕਰਕੇ ਇਹਨਾਂ ਦੀ ਕਲਿਆਣ ਕਰਿਓ। ਨਾਲ ਹੀ ਮਹਾਰਾਜ ਆਹ ਜਿਹੜਾ ਗੁਟਕਾ ਮੈਂ ਨਿਸ਼ਾਨੀ ਇਹਨਾਂ ਨੂੰ ਦਿੰਦਾ, ਇਹ ਤੁਸੀਂ ਆਪਣੇ ਮਹਾਰਸਨਾਂ ਤੋਂ ਆਪ ਮੰਗ ਲਿਓ। ਪਰਮੇਸ਼ੁਰ ਵਿਆਪਕ ਹੈ, ਸਭ ਦੀ ਆਵਾਜ਼ ਸੁਣਦਾ ਹੈ, ਬਿਨ ਬਕਨੇ ਬਿਨ ਕਹਿਣ ਕਹਾਵਨ ਅੰਤਰ ਜਾਮੀ ਜਾਣਾ। ਇਹ ਬੇਨਤੀ ਸਤਸ੍ਰੀ ਸਤਯੁਗ ਦੇ ਅੰਦਰ ਬ੍ਰਹਮਾਨੰਦ ਨੇ ਕਰ ਦਿੱਤੀ ਨਿਰੰਕਾਰ ਅੱਗੇ, ਕਿ ਮੇਰੇ ਚੇਲਿਆਂ ਦੀ ਮੁਕਤੀ ਕਰਿਓ, ਨਾਲ ਹੀ ਆ ਗੁਟਕਾ ਲੈ ਲਿਓ। ਜਦੋਂ ਦਸਵੇਂ ਪਾਤਸ਼ਾਹ ਗਏ ਸਤ ਸੰਗਤ ਜੀ, ਇਹ ਆਨੰਦ ਗੁਪਤ ਰਹਿੰਦੇ ਸੀ, ਲੋਕਾਂ ਨੂੰ ਦਿਸਦੇ ਨਹੀਂ ਸੀ, ਆਮ ਜੰਗਲਾਂ 'ਚ ਰਹਿਣਾ, ਆਪਣੀ ਇੱਛਾ ਨਾਲ ਪ੍ਰਗਟ ਹੋ ਜਾਣਾ, ਅਡੀਕ ਰਹੇ ਸੀ, ਸਮਾਂ ਪਤਾ ਸੀ ਵੀ ਕਲਯੁਗ ਤਾਂ ਆ ਗਿਆ। ਜਦੋਂ ਦਸਵੇਂ ਪਾਤਸ਼ਾਹ ਗਏ ਉੱਥੇ, ਧੁੰਮਾਂ ਪੈ ਗਈਆਂ, ਇਹ ਜਗ੍ਹਾ 'ਤੇ ਸਤ ਸ੍ਰੀ ਕਬਜ਼ਾ ਕੀਤਾ, ਖਾਲਸੇ ਦੇ ਦਿਦਾਰੇ ਕੀਤੇ, ਨੌ ਆਨੰਦ ਸੋਚਦੇ ਵੀ ਉਹੀ ਨੇ ਇਹ ਤਾਂ ਲੱਗਦੇ, ਜਿਨ੍ਹਾਂ ਨੇ ਸਾਡੀ ਕਲਿਆਣ ਕੀਤੀ ਹੈ, ਕਰਨੀ ਹੈ, ਔਰ ਜਿਨ੍ਹਾਂ ਨੇ ਜਿਨ੍ਹਾਂ ਬਾਰੇ ਸਾਡੇ ਗੁਰੂ ਨੇ ਸਾਨੂੰ ਕਿਹਾ ਹੋਇਆ। ਉਸ ਵੇਲੇ ਸਤ ਸੰਗਤ ਜੀ ਰਾਤ ਨੂੰ ਪਹਿਰੇਦਾਰ ਭਾਵੇਂ ਸਿੰਘ ਖੜ੍ਹਾ ਸੀ, ਇਹ ਗੁਪਤੀ ਮਹਾਰਾਜ ਤੰਬੂ 'ਚ ਜਾ ਕੇ ਪ੍ਰਗਟ ਹੋ ਗਏ। ਸਤਿਗੁਰ ਜਾਗਤਾ ਹੈ ਦੇਓ, ਸਤਿਗੁਰੂ ਤਾਂ ਭਾਈ ਸਦਾ ਜਾਗਦੇ, ਗੁਰੂ ਵੀ ਕਦੇ ਸੁੱਤਾ ਹੈ। ਜਦੋਂ ਇਹ ਸਤਸੰਗ ਜੀ ਤੰਬੂ 'ਚ ਵੜੇ, ਮਹਾਰਾਜ ਜਦੀ ਉੱਠ ਕੇ ਬੈਠ ਗਏ, ਕਹਿੰਦੇ ਆਓ ਨੰਦੋ, ਖੇਮ ਕੁਸ਼ਲਤਾ ਹੈ, ਰਾਜੀ ਬਾਜੀ ਹੋ। ਜਦੇ ਹੀ ਚਰਨਾਂ 'ਤੇ ਡਿੱਗ ਪਏ ਵੀ ਇਹਨਾਂ ਨੂੰ ਕਿਹਨੇ ਦੱਸਦਾ ਅਸੀਂ ਨੰਦ ਹਾਂ? ਕਹਿੰਦੇ ਬਖਸ਼ ਦਿਓ ਮਹਾਰਾਜ, ਤੁਹਾਨੂੰ ਉਡੀਕ ਰਹੇ ਸੀ ਅਸੀਂ ਤਾਂ, ਰਾਤਰੀ ਦਾ ਸਮਾਂ ਹੈ, ਭਿੰਨੀ ਰਹਿ ਲੜੀਏ ਚਮਕਨ ਤਾਰੇ, ਜਾ ਕੇ ਸੰਤ ਜਣਾ ਮੇਰੇ ਰਾਮ ਪਿਆਰੇ,
ਉਹ ਅੰਮ੍ਰਿਤ ਵੇਲੇ ਸਤ ਸੰਗਤ ਜੀ ਸਾਧੂਆਂ ਦੇ ਬਚਨ ਅਸਰ ਜਾਣ। ਮਹਾਰਾਜ ਕਹਿੰਦੇ ਚੰਗਾ ਫਿਰ ਸਾਡੀ ਕੋਈ ਨਿਸ਼ਾਨੀ ਦਿਓ, ਤੁਹਾਡੇ ਗੁਰੂ ਦੀ ਇਮਾਨਤ ਦਿੱਤੀ ਹੋਈ ਉਦੋਂ ਵੀ ਤਸੱਲੀ ਹੋ ਗਈ ਇਹੀ ਨੇ। ਉਹ ਗੁਟਕਾ ਸੰਸਕ੍ਰਿਤ ਵਿੱਚ ਸੀ ਸਤ ਸੰਗਤ ਜੀ ਜਿਹਦਾ ਵੀਰਜ ਨਾਥ ਦੇ ਨਾਲ ਭਗਵਾਨ ਦਾ ਜੰਗ ਹੈ ਔਰ ਦੇਵਤਿਆਂ ਰਾਕਸ਼ਾਂ ਦਾ ਬੜਾ ਭਾਰੀ ਜੰਗ ਦਾ ਪ੍ਰਸੰਗ ਹੈ। ਉਹ ਸੰਸਕ੍ਰਿਤ ਵਿੱਚ ਸੀ, ਮਹਾਰਾਜ ਨੇ ਉਸ ਨੂੰ ਦੁਬਾਰਾ ਲੱਥਾ ਕਰਕੇ ਉਹਦਾ ਨਾਂ ਸਰਬ ਤੋਂ ਗ੍ਰੰਥ ਨਾਂ ਰੱਖਿਆ, ਨਾਲੇ ਆਪ ਜੀ ਨੇ ਰਚਨਾ ਰਚੀ ਉਸ ਗ੍ਰੰਥ ਦੀ। ਪੰਥ ਦੇ ਅੰਦਰ ਸਤਸੰਗ ਜੀ ਉਹ ਪੜ੍ਹਿਆ ਜਾਂਦਾ ਹੈ, ਸਿਆਣੇ ਸਿਆਣੇ ਪੁਰਸ਼ ਉਸ 'ਤੇ ਭਰੋਸਾ ਰੱਖਦੇ ਹਨ। ਇਹਨਾਂ ਨੌਂ ਨੰਦਾਂ ਦੀ ਸਤਸੰਗ ਜੀ ਕਲਿਆਣ ਕੀਤੀ ਆਪ ਜੀ ਨੇ, ਉਹ ਸੀ ਇਹ ਨੌਂ ਨੰਦ। ਜਿਹੜਾ ਤੀਰ ਮਾਰ ਕੇ ਸਤਸੰਗ ਜੀ ਥੌਂ ਪ੍ਰਗਟ ਕੀਤਾ ਉਹ ਤੀਰ ਦੇ ਸੰਗਤਾਂ ਨੂੰ ਉੱਥੇ ਦਰਸ਼ਨ ਕਰਾਏ ਜਾਂਦੇ ਨੇ। ਬਹੁਤ ਲੰਮਾ ਤੀਰ ਹੈ ਡੰਡੀ ਉਹਦੀ, ਅਤੇ ਬੁੱਕ ਜਿੰਨਾ ਚੌੜਾ ਮੂਹਰੇ ਉਹ ਫਲ ਹੈ। ਇਉਂ ਸਤਸੰਗ ਜੀ ਆਪ ਜੀ ਉੱਥੇ ਪਹੁੰਚੇ ਹਨ। ਇਹ ਸਥਾਨ ਆਪ ਜੀ ਨੇ ਸੱਚਖੰਡ ਵਾਲਾ ਸਥਾਨ ਪ੍ਰਗਟ ਕੀਤਾ ਹੈ। ਕਿਉਂ? ਅੱਜ ਕੱਲ੍ਹ ਤੋਂ ਬੜੀ ਦੁਨੀਆ ਸਤਸੰਗਤ ਜੀ ਸਿੰਘ ਮਾਰਨ ਵਾਲੀ ਹੈ। ਬਹੁਤ ਸਾਰੇ ਨਾਸਤਕ ਲੋਕ ਨੇ ਸਾਡੇ ਮਰੇਸ਼ ਕਾਲਸ ਹੈ, ਕਹਿਣਗੇ ਇੱਕ ਪਾਸੇ ਕਹਿੰਦੇ ਨੇ ਜਾਗਤ ਜੋਤ ਜਪੈ ਨਸਬਾਸਰ ਏਕ ਬਿਨਾ ਨਾ ਨੈਕ ਪਛਾਨੈ, ਪੂਰਨ ਪ੍ਰੇਮ ਪ੍ਰਦੀਪ ਸਜਾ ਵਰਤ ਗੋਰ ਮੜੀ ਮੱਠ ਭੂਲ ਨਾ ਮੰਨੈ। ਗੋਰ ਮੜੀ ਮੱਠ ਨੂੰ ਮੰਨਣਾ ਨਹੀਂ, ਇੱਕ ਪਾਸੇ ਦਸਵੇਂ ਪਾਤਸ਼ਾਹ ਦੀ ਮੜੀ ਬਣਾ ਕੇ ਪੂਜਦੇ ਹੋ ਤੁਸੀਂ? ਐਂ ਕਹਿਣ ਵਾਲੇ ਸਾਡੇ ਵਿੱਚ ਕੋਈ ਲਿਹਾਜ਼ ਰੱਖਣ ਵਾਲੇ ਨਹੀਂ ਹਨ। ਲੇਕਿਨ ਮਹਾਰਾਜ ਨੇ ਦੱਸਿਆ ਹੈ ਭਾਵੇਂ ਅਸਚਰਜ ਕੌਤਕ ਕੀਤਾ ਆਪ ਸੁਣਦੇ ਹੈ, ਆ ਸੱਚਖੰਡ ਨੂੰ ਚਲੇ ਗਏ ਨੇ, ਕੌਤਕ ਹੀ ਕੀਤਾ ਕੇਵਲ ਚਿਖਾ ਹੀ ਬਣਾਈ ਹੈ। ਲੇਕਿਨ ਆਪ ਜੀ ਦਾ ਉਹ ਤਿੰਨਾਂ ਯੁੱਗਾਂ ਦਾ ਸਤਸੰਗ ਜੀ ਤਪ ਸਥਾਨ ਸਮਝ ਲੈਣਾ, ਹਜ਼ੂਰ ਸਾਹਿਬ ਤਖ਼ਤ ਆ ਜਿਹੜਾ ਐਵੇਂ ਨਹੀਂ ਪ੍ਰਭਾਵਸ਼ਾਲੀ ਤਖ਼ਤ, ਐਡਾ ਵੱਡਾ ਮਹਾਰਾਜ ਦੀ ਕਿਰਪਾ। ਜਿੰਨਾ ਸਤਸੰਗ ਜੀ ਦੁਨੀਆਂ ਦੇ ਉੱਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਵੱਸਦੇ ਹਨ, ਸਾਰਿਆਂ ਦੇ ਹਿਰਦੇ 'ਚ ਵੱਸਦਾ ਹੈ। ਜਿਸ ਵੇਲੇ ਕੋਈ ਸਤਸੰਗ ਜੀ ਖਾਲਸਾ ਸਲੋਕ ਵੀ ਬਣਾਉਂਦਾ ਸੀ ਕੋਈ ਮਰਯਾਦਾ ਦੇ, ਉਦੋਂ ਵੀ ਸੱਚਖੰਡ ਨੂੰ ਉੱਚੀ ਮਹੱਤਤਾ ਦਿੰਦਾ ਹੈ। ਪੰਜਾਂ ਵਾਢੀ ਦਸਾਂ ਸਵਾਰੀ ਬੱਤੀਆਂ ਕੀਤੀ ਨਾਰ, ਕਾਜੀ ਰੱਖੀ ਧੀ ਬਣਾ ਕੇ ਖਾਲਸੇ ਦਿੱਤੀ ਪਾੜ, ਹਿੰਦੂ ਕੋ ਦੁਆਰਕਾ ਮੁਸਲਮਾਨ ਕੋ ਮੱਕਾ, ਖਾਲਸੇ ਕੋ ਹਜ਼ੂਰ ਸਾਹਿਬ ਸੱਚਖੰਡ ਨਿੰਦੋ ਕੋ ਧੱਕਾ, ਜਿਹੜਾ ਦਾਤਣ ਨਾ ਪੜੇ ਸੋ ਤੁਰਕੜਾ ਪੱਕਾ। ਐਸੇ ਜਿਹੜੇ ਸਲੋਕ ਰਹਿਤ ਵਹਿਤ ਨੇ ਵੀ ਉਹਦੇ ਵਿੱਚ ਵੀ ਫਰਮਾਇਆ ਹੈ, ਜਿਵੇਂ ਮੁਸਲਮਾਨ ਨੂੰ ਮੱਕੇ ਜਿੱਡੀ ਹੋਰ ਕੋਈ ਜਗ੍ਹਾ ਨਹੀਂ ਹੈ, ਹਿੰਦੂਆਂ ਨੂੰ ਸਤਸੰਗ ਜਿਵੇਂ ਹਰਿਦੁਆਰ ਆਦਿਕ ਹਨ, ਇਸੇ ਤਰ੍ਹਾਂ ਖਾਲਸੇ ਨੂੰ ਸਤਸੰਗ ਸੱਚਖੰਡ ਸਥਾਨ ਹੈ। ਸਾਰਿਆਂ ਦੀ ਰੁਚੀ, ਗੁਰਸਿੱਖ ਪ੍ਰੇਮੀ ਤੜਫਦੇ ਰਹਿੰਦੇ ਨੇ ਕਿਹੜੀ ਘੜੀ ਆਊ ਚੱਲ ਕੇ ਦਰਸ਼ਨ ਕਰਕੇ ਆਈਏ। ਉਹ ਸਥਾਨ 'ਤੇ ਸਤਸੰਗ ਦਸਵੇਂ ਪਾਤਸ਼ਾਹ ਪਹੁੰਚੇ ਹਨ। ਅੱਗੇ ਜਿਵੇਂ ਸਤਸੰਗ ਕਥਾ ਆਊਗੀ, ਬੰਦੇ ਬਹਾਦਰ ਨੂੰ ਮਿਲਣਾ ਹੈ, ਇਹਦਾ ਹੰਕਾਰ ਢਹਿੜਾ ਕਰਕੇ ਇਹਨੂੰ ਅੰਮ੍ਰਿਤ ਦੀ ਦਾਤ ਦੇ ਕੇ ਸਤਸੰਗਤ ਜੀ ਇਹਦੇ ਕੋਲੋਂ ਉਹ ਸੇਵਾ ਲੈਣੀ ਹੈ ਜਿਹੜੀ ਸੇਵਾ ਕਰਨ ਤੋਂ ਬਹਾਦਰ ਸ਼ਾਹ ਮੁਕਰ ਚੁੱਕਿਆ ਹੈ। ਕਿ ਸਰਹੰਦ ਦਾ ਵਜੀਦਾ ਸੂਬਾ ਨਹੀਂ ਮੈਂ ਫੜਾ ਸਕਦਾ, ਗੜਬੜ ਹੋ ਜੂਗੀ ਪੰਜਾਬ ਦੇ ਵਿੱਚ, ਸੈਯਦ ਨਹੀਂ ਮੁਸਮਾਣੇ ਦਾ ਫੜਾ ਸਕਦੇ ਜਿਹਨੇ ਗੁਰੂ ਤੇਗ ਬਹਾਦਰ ਜੀ ਦੀ ਤਲਵਾਰ ਬਾਜੀ। ਮਹਾਰਾਜ ਨੇ ਇਹ ਤੋਂ ਸੇਵਾ ਲੈਣੀ ਹੈ ਖਾਲਸਾ ਜੀ। ਇਹ ਕਥਾ ਕੱਲ੍ਹ ਨੂੰ ਵਿਚਾਰਾਂਗੇ, ਭੁੱਲਾਂ ਚੁੱਕਾਂ ਮਾਫ਼ ਕਰ ਰਹੀ ਹਾਂ। ਸਤਿਗੁਰੂ ਜੀ ਕਿਰਪਾ ਕਰਨ ਕਰਕੇ ਤਰਪਾਤਸ਼ਾਹ, ਜਿੱਥੇ ਭਾਈ ਯੁਗਾਂ ਤੋਂ ਉਡੀਕ ਰਹੇ ਨੌਂ ਨੰਦ ਉਹਨਾਂ ਦੀ ਕਰਿਆਣ ਕਰ ਸਕਦੇ ਨੇ, ਜਾ ਕੇ ਬੁਰਹਾਨਪੁਰ ਜਾ ਕੇ ਸਾਧੂ ਦੀ ਕਰਿਆਣ ਕਰ ਸਕਦੇ ਨੇ। ਆਪਾਂ ਭਾਈ ਭੈਣ ਭਾਈ ਜਿੱਤਰੇ ਸੰਗਤ ਰੂਪ ਵਿੱਚ ਹਾਂ, ਭਾਈ ਨਾਮ ਧਰੀਕ ਅੰਮ੍ਰਿਤ ਧਾਰੀ ਤਹਾਨ, ਜੇ ਨਹੀਂ ਕਮਾਈ ਹੁੰਦੀ ਕਲਯੁਗ ਦਾ ਸਮਾਂ ਹੈ, ਤ੍ਰਿਸ਼ਨਾ ਦੇ ਸਤ ਸੰਗਤ ਜੀ ਵਿਕਾਰਾਂ ਦੇ ਵੱਜੇ ਪਏ ਹਾਂ, ਜੇ ਰੋਜ਼ ਸੰਗਤ ਕਰਾਂਗੇ, ਕਥਾ ਸੁਣਾਂਗੇ, ਕੀਰਤਨ ਸੁਣਾਂਗੇ, ਗੁਰੂ ਕੀ ਸੰਗਤ ਦੀ ਧੂੜੀ ਮਸਤਕ 'ਤੇ ਲਾਵਾਂਗੇ, ਸੇਵਾ ਕਰਾਂਗੇ, ਖਾਲਸਾ ਜੀ ਗੁਰੂ ਆਪਾਂ ਤੋਂ ਦੂਰ ਨਹੀਂ, ਆਪਣੀ ਵੀ ਕਰਿਆਣ ਕਰਨਗੇ। ਇਹ ਆਪਣਾ ਪ੍ਰਯੋਜਨ ਹੈ ਇੱਥੇ ਸੰਗਤ ਜੁੜਨ ਦਾ, ਹੋਰ ਕੋਈ ਸਤ ਸੰਗਤ ਜੀ ਇੱਧਰ ਉੱਧਰਲੀਆਂ ਬਾਤਾਂ ਨਹੀਂ। ਗੁਰੂ ਕੀ ਭਾਈ ਜਿਹੜੀ ਅੰਮ੍ਰਿਤ ਕਥਾ ਹੈ, ਕੀਰਤਨ ਹੈ, ਇਹ ਦੁਰਲੱਭ ਹੈ। ਮਾਤ ਲੋਕ ਦੇ ਤਖ਼ਤੇ 'ਤੇ ਅੱਜ ਦੇ ਸਮੇਂ ਸਤ ਸੰਗਤ ਜੀ ਇਹਦੇ ਤੁੱਲ ਕੋਈ ਵਸਤੂ ਨਹੀਂ ਹੈ। ਖੋਜਤ ਖੋਜਤ ਸੁਣੀਆਂ ਸੋਏ, ਸਾਧ ਸੰਗਤ ਮੈਨੂੰ ਤਰਿਓ ਨਾ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।